ਤੁਸੀਂ ਲਾ ਲਓ ਵੀ ਆਮ ਦਿਨਾਂ 'ਚ ਜਿਹੜੇ ਇਹ ਡਿਵਾਈਡਰ ਬਣੇ ਹੋਏ ਨੇ ਜੇ ਕਹਿ ਦਈਏ ਉਰੇ ਗੱਡੀ ਖੜੀ ਕਰਨਾ ਤੱਕ ਮੁਸ਼ਕਲ ਹੁੰਦਾ ਪਰ ਹੌਲੀ ਹੌਲੀ ਜਿਹੜੇ ਨੇ ਇਸ ਦੋਨੇ ਪਾਸੇ ਜਿੱਥੇ ਟਰਾਲੀਆਂ ਕਈਆਂ ਦੇ ਟਰਾਲੀਆਂ ਦੇ ਵਿੱਚ ਤੰਬੂ ਕਈਆਂ ਦੇ ਜਿਹੜੇ ਆਸੇ ਪਾਸੇ ਨੇ ਉਹ ਰਹਿਣ ਬਸੇਰੇ ਨੇ ਲੋਕਾਂ ਨੇ ਆਪਦੇ ਆਪਦੇ ਹਿਸਾਬ ਦੇ ਨਾਲ ਬਣਾਉਣੇ ਸ਼ੁਰੂ ਕਰ ਲਏ ਠੰਡ ਵੀ ਬਹੁਤ ਆ हरेक दे विचार चर्चा आपदी आपदी आ कई लोगों को कोई चीज़ ठीक लग रही है किसी को कोई लग रही है पर कुल मिला के जे कही उरे दे लोग जिहड़े आ रहे ने उन्होंने जिहड़े मकसद ने ओही कोई ने उन्होंने विश्वास भी दवाया सीगा भी असी थोड़े जिहड़े बंदी सिंह ने असी उन्होंने रिहा करांगे तारी यह कौम है जिहड़ी वो लड़ाई लड़ रही है ते केसरी निशान साहब दे थल्ले बई किते भी यह नहीं हैगी भी जित प्राप्त ना हुई होवे जित प्राप्त होई है तां केसरी साफ अपन सारे चाहिए ये वास्ते तो बंदी सिंह का बई ये हक भी है जेडे कानून का ढंडोरा पिटते हैं संविधान का 14 साल की सज़ा होंगी है तो 28 32 32 साल कट्टी बैठे सौदा साहब पंजी बार आ रहा तो इन्हों को छुट्टी ना पाओ घाटे की भी नहीं दिखते उन्होंने एक जन एक दिन मनाने वास्ते तो 40-40 छुट्टी देती सरकार वालों ठीक करने वास्ते लोगों को अन्न मतलब पहुँचाने वास्ते जिमीदार आप तंग हो गया सरकार फायदे कर अकाली दल पार्टी बड़ी वधिया ठीक सी सारे हुण तक अकाली दल च रहे जे अकाली दल जदों किसी एक बंदे की पार्टी बन गई एक बंदे की उहदे हुकूमत फिर अकाली दल खत्म हो गया खैर अपने वर्गे लोग डरते हैं पर दूजे नहीं ये नहीं डरते हैं लगता भी परमात्मा दो लीडर सियासत को जा सकता कोई भी ये बेशर्म ने सत श्री अकाल जी पहले दिन थोड़ी तस्वीर दिखाइया सीगा बंदी सिंह के मोर्चे नू लैके जिवें कि उन्हां दी रिहाई दे वास्ते जिहड़ा मोर्चा लग्या मोहाली तो एक ये दिखदा सी भी सामने जिथों शुरुआत हुई सीगी क्योंकि ये जिहड़ा थोनू दिख रहा जिते हॉल बनाया गया स्पीचां भी होंदियां ने चर्चावां होंदियां ने इदू पिछे बैरीगेटिंग हैगी हालांकि ये थोड़ा जिहा पहला पिछे हुंदा सी उदू बाद च अगे नू जिहड़ा चक लैंदा ते उदू बाद इहनू पूरा वाटरप्रूफ बनाया हौली हौली होया ये कि हुण जिहड़े पिंडां तों जिवें जिवें लोक उरे पहुँचणे शुरू हो गए ने ते आपदे आपदे उन्होंने टेंट भी जिहड़े लाउणे शुरू करते हैं ज कई छन्ना पाउणियां शुरू करतीआं ने तां इह हुण मोहाली दे जिहड़ा YPS चौंक है उहदे कोल नूं जा पिआ ते लोक ने जिहड़ियां संगतां ने आई जा रहीआं ने हरेक दे विचार चर्चा आपदी आपदी आ कई लोगों को कोई चीज़ ठीक लग रही है किसी नूं कोई लग रही है पर कुल मिला के जे कही उरे दे लोक जिहड़े आ रहे ने उन्हां दे जिहड़े मकसद ने उह इक्को ही ने हुण ट्रालियां ने तुसीं ला लो भी आम दिनां 'च जिहड़े इह डिवाइडर बणे होए ने जे कह दईए उरे गड्डी खड़ी करना तक मुश्किल हुंदा पर हौली हौली जिहड़े ने इस दोनों पासे जिथे ट्रालियां कईआं दे ट्रालियां दे विच तंबू कईआं दे जिहड़े आसे पासे ने उह रहिण बसेरे ने लोकां ने आपदे आपदे हिसाब दे नाल बणाउणे शुरू कर ले ठंड भी बहुत आ ते इसे हिसाब दे नाल खुंड चर्चावां भी जिवें पिंडां 'च आपां आम देखदे आं तां उह वी होणियां शुरू हो गईआं ने एक चीज़ तुहानूं होर दिखा दां मैं एक पक्की लाइन है जिहड़ी आ देखो तुसीं तारां ने हरेक ने तारां उवें उवें वी पा लईआं कनैक्शन आपदे आपदे तंबू नूं उत्थों कट के जिवें आम बिजली का वो होंगे वो भी सारे ने वो कर लेने यानी कि प्रबंध पूरे ने गए खैर तो कई सेवा भी कर रहे हैं उरे तंबू की कई आपदे कोलों भी लैके आ रहे हैं जिदी जह जी सेवा लगती है उस हिसाब के नाल लोगों ने उरे पहुँचना शुरू करता हूँ करांगे गलबात जिहड़े नौजवान आ रहे हैं गे अड्ड अड्ड थामो तो उन्होंने भी देखते हैं पुछते हैं कि अंदोलन तो पहले तो कि ज़्यादा फर्क लगता तो उत्थे दा एक्सपीरियंस की कहता क्योंकि ज्यों ज्यों हुण दिन वधने ने उवें उवें नूं जे कहा जावे लोकां दी गिणती भी वधनी है तो उस हिसाब दे नाल चलनी आ वीर जे देखिए उत्थे जिवें कहीए अंदोलन दा एक्सपीरियंस तां लोकां नूं हो गया तो उत्थे दे ते उरे दे नालों किन्ना क फर्क लग रहा हजे हुण हौली हौली देखो भाई जी तुसीं भी इत्थे मीडिया कवर कर रहे हैगा जमा सेम चीज़ हैगी पूरी चढ़दी कला चाहे मोर्चा ही उदों भी वध के जिहड़ा कि इत्थे उत्साह है लोकां दे विच उमी सेम तुसी देख सकते हो काजू बदामा दे दाखां दे उमी लंगर लगे है तो गुरु पातशाह दे नाल जमा चढ़दी कला च इत्थे ते बाकी बंदी सिंघां वास्ते तां गवर्नर साहब नूं भाई दीप सिद्धू ते बापू गुरचरण सिंह जी हवारा साहब दे पिता जी मिले सीगे ते उन्हां ने विश्वास भी दवाया सीगा भी असीं थोड़े जिहड़े बंदी सिंह ने असीं उन्हां नूं रिहा करांगे ते बाई ने कहा सी भी अवेसले नहीं होना चलो वह नहीं रहे पर उदों सानू विश्वास दवाया सी साडे जिहड़े बंदी सिंह है वह रिहा करने चाहीदे है क्योंकि इत्थे तां किसी आगू का तो कोई है ही नहीं यह मोर्चा इत्थे तां अगवाई भाई इत्थे अगवाही श्री गुरु ग्रंथ साहिब कर रहे ने दसवें पातशाह कर रहे ने ते केसरी निशान साहिब दे थल्ले सारी यह कौम है जिहड़ी वह लड़ाई लड़ रही है ते केसरी निशान साहिब दे थल्ले भाई
ਕਿਤੇ ਵੀ ਇਹ ਨਹੀਂ ਹੈਗੀ ਵੀ ਜਿੱਤ ਪ੍ਰਾਪਤ ਨਾ ਹੋਈ ਹੋਵੇ, ਜਿੱਤ ਪ੍ਰਾਪਤ ਹੋਈ ਹੈ ਤਾਂ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਹੋਈ ਹੈ। ਚੀਜ਼ ਹੋਰ ਹੈ ਕਿ ਇਹਦੇ 'ਚ ਤੁਹਾਨੂੰ ਲੱਗਦਾ ਵੀ ਉਹ ਇਹ ਠੀਕ ਹੈ ਵੀ ਲੋਕ ਇਕੱਠੇ ਵੀ ਹੋ ਰਹੇ ਨੇ ਉਵੇਂ, ਅਤੇ ਇਹ ਹੈ ਠੀਕ ਹੈ ਵੀ ਹੌਲੀ ਹੌਲੀ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅੱਡ ਅੱਡ ਥਾਵੇਂ ਪਹਿਲਾਂ ਜੀਰੇ ਵਾਲਾ ਚੱਲ ਰਿਹਾ ਸੀ ਜਾਂ ਹੋਰ ਉੱਥੋਂ ਵੀ ਸੰਗਤਾਂ ਹੁਣ ਆਉਣ ਲੱਗੀਆਂ ਨੇ, ਉੱਥੇ ਵਾਲੇ ਮੋਰਚੇ ਨਾਲੋਂ ਇੱਥੇ ਦਾ ਕੁਛ ਇਹ ਫਰਕ ਲੱਗਦਾ ਹੈਗਾ ਕਿ ਉੱਥੇ ਦਾ ਮਸਲਾ ਹੋਰ ਸੀ, ਉਰੇ ਦਾ ਮਸਲਾ ਹੋਰ ਹੈ। ਆਮ ਤੌਰ 'ਤੇ ਜੇ ਕਿਹਾ ਜਾਵੇ ਜਿੰਨੇ ਬੰਦੀ ਸਿੰਘ ਨੇਗੇ ਉਹਨਾਂ ਨੂੰ ਹਮੇਸ਼ਾ ਕੱਟੜਪੰਥੀ ਕਿਹਾ ਗਿਆ, ਗਰਮਦਲੀਏ ਕਹੀ ਗਿਆ, ਕਹਿਣ ਦਾ ਮਤਲਬ ਉਹਦੇ 'ਚ ਲੱਗਦਾ ਵੀ ਲੋਕਾਂ ਦੀ ਸੋਚ ਬਦਲੀ ਆ ਵੀ ਨਹੀਂ ਯਾਰ ਇਹਨਾਂ ਦੇ ਪ੍ਰਤੀ ਵੀ ਲੋਕਾਂ ਨੂੰ ਸਹਾਨੁਭੂਤੀ ਹੈਗੀ ਆ। ਦੇਖੋ ਬਾਈ ਜੀ, ਜਦੋਂ 9 ਲੱਖ ਦੇ ਇਕੱਠ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਨੂੰ ਜਥੇਦਾਰ ਥਾਪਤਾ, 9 ਲੱਖ ਦੇ ਇਕੱਠ ਦੇ ਵਿੱਚ ਸੰਗਤਾਂ ਪ੍ਰਤੀ ਪਿਆਰ ਦੇਖੋ ਤੁਸੀਂ ਕਿੰਨਾ ਹੈਗਾ ਜਥੇਦਾਰ ਪ੍ਰਤੀ, ਬਾਕੀ ਆਪਦੀ ਕੌਮ ਖਾਤਰ ਖੜੇ ਹੈ। ਇਹ ਮੋਰਚਾ ਬਾਈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 328 ਸਰੂਪਾਂ ਦੇ ਮਕਸਦ 'ਚ ਵੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਤਾਂ ਸਾਰੀਆਂ ਕੌਮਾਂ ਸਾਰੇ ਧਰਮੀ ਬਾਈ ਮੰਨ ਸਾਰੇ ਦੇ ਸਮਦੇ ਸਾਂਝੇ ਨੇਗੇ ਅਤੇ ਸਾਰੇ ਬਾਈ ਜੀ ਇਹਨੂੰ ਮੰਨਦੇ ਨੇ। ਇਨਸਾਫ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਇਹਦੇ ਵਾਸਤੇ, ਅਤੇ ਬੰਦੀ ਸਿੰਘਾਂ ਦਾ ਬਾਈ ਇਹ ਹੱਕ ਵੀ ਹੈ ਜਿਹੜੇ ਕਾਨੂੰਨ ਦਾ ਢੰਡੋਰਾ ਪਿੱਟਦੇ ਨੇ ਸੰਵਿਧਾਨ ਦਾ। 14 ਸਾਲ ਦੀ ਸਜ਼ਾ ਹੁੰਦੀ ਹੈ ਅਤੇ 28-28 32-32 ਸਾਲ ਕੱਟੀ ਬੈਠੇ ਨੇ ਕਿ ਇਹ ਸਿੱਧਾ ਘੱਟ ਗਿਣਤੀਆਂ ਨਾਲ ਧੱਕਾ ਕੀਤਾ ਜਾਂਦਾ ਹੈਗਾ। ਅਤੇ ਸਿੱਖਾਂ ਨਾਲ ਜਿਹੜੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, 2 ਟਾਈਮ ਸਭ ਦਾ ਭਲਾ ਮੰਗਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਕਲਾ ਭਲਾ, ਸਵੇਰੇ ਵੀ ਉਹ ਅਰਦਾਸ ਕਰਦੇ ਅਤੇ ਸ਼ਾਮ ਨੂੰ ਵੀ। ਅਤੇ ਉਹਨਾਂ ਨੂੰ ਬਾਈ ਜੀ ਜੇ ਇਹ ਅੱਤਵਾਦੀ ਕਹਿ ਕੇ ਐਂ ਕਹਿਣਗੇ ਵੱਖਵਾਦੀ ਕਹਿ ਕੇ ਤਾਂ ਇਹ ਬਹੁਤ ਗਲਤ ਗੱਲ ਹੈ। ਜਿਹੜੀ ਭਲਾ ਮੰਗਣ ਵਾਲੀ ਕੌਮ ਹੈ ਉਹਨਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਸਿੱਟ ਰਹੇ ਹੋ, ਉਹਨਾਂ ਨੂੰ ਤਾਂ ਰਿਹਾਅ ਕਰਨਾ ਚਾਹੀਦਾ, ਸਾਡੇ ਵਿੱਚ ਆਉਣਾ ਚਾਹੀਦਾ ਉਹਨਾਂ ਨੂੰ। ਬਾਈ ਲੱਗਦਾ ਕਿ ਆਗੂ ਹਜੇ ਵੀ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਦੇਖ ਰਹੇ ਨੇ ਵੀ ਮੋਰਚਾ ਵਧੂਗਾ, ਲੋਕ ਆਉਣਗੇ, ਫਿਰ ਦੇਖਾਂਗੇ। ਕਈ ਲੋਕਾਂ ਦੇ ਮਨ 'ਚ ਹਜੇ ਵੀ ਸੋਚ ਵਿਚਾਰੀ ਚੱਲੀ ਜਾਂਦਾ। ਨਹੀਂ ਨਹੀਂ ਵਧੂਗਾ ਜੀ, ਸੰਗਤ ਆ ਰਹੀ ਆ ਪਹਿਲਾਂ ਨਾਲੋਂ, ਹੋਰ ਜੋਸ਼ ਹੋਇਆ ਮੋਰਚਾ ਚੜ੍ਹਦੀ ਕਲਾ 'ਚ। ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਮੋਰਚੇ ਵਿੱਚ ਪਹੁੰਚਣਾ ਅਤੇ ਮੋਰਚੇ ਨੂੰ ਹੋਰ ਚੜ੍ਹਦੀ ਕਲਾ 'ਚ ਕਰਨਾ। ਆਪਣੇ ਖਾਤਰ ਹੀ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਪੰਜਾਬ ਖਾਤਰ ਵੀ ਆਪਣੇ ਖਾਤਰ ਹੀ ਗਏ ਨੇ ਉਹ ਜੇਲ੍ਹਾਂ ਦੇ ਵਿੱਚ, ਕਿਉਂਕਿ ਸਮੇਂ ਉਦੋਂ ਦੇ ਉਸ ਤਰ੍ਹਾਂ ਦੇ ਸੀਗੇ, ਲੱਗਦਾ ਸੀ ਵੀ ਉੱਥੇ ਉਦੋਂ ਉਸ ਸਮੇਂ ਦੇ ਦੌਰਾਨ ਜਿਵੇਂ ਉਹਨਾਂ ਨੇ ਸਟੈਪ ਚੱਕੇ, ਤੁਸੀਂ ਮੰਨਦੇ ਹੋ ਵੀ ਉਦੋਂ ਸਹੀ ਸੀਗੇ ਉਹ? ਸਹੀ ਸੀਗਾ ਜੀ, ਜਿਵੇਂ ਸੁਣਨ 'ਚ ਆ ਰਿਹਾ, ਜਿਵੇਂ ਸਾਡੀ ਉਮਰ ਛੋਟੀ ਆ ਵੀ ਸੁਣਨ 'ਚ ਆ ਰਿਹਾ, ਉਦੋਂ ਵੀ ਟਾਈਮ ਮਾੜਾ ਸੀਗਾ ਵੀ ਨੌਜਵਾਨਾਂ ਨੂੰ ਘਰੋਂ ਚੱਕ ਚੱਕ ਕੇ ਮਾਰਿਆ ਜਾਂਦਾ ਸੀਗਾ, ਤਾਂ ਹਵਾਰਾ ਸਿੰਘ ਵਰਗਾਂ ਨੇ ਜਥੇਦਾਰ ਵਰਗਾਂ ਨੇ ਇਹ ਮਿਲ ਕੇ ਜਿਹੜਾ ਕਦਮ ਚੱਕਿਆ ਸੀਗਾ ਵੀ ਨੌਜਵਾਨੀ ਵਾਸਤੇ, ਪੰਜਾਬ ਵਾਸਤੇ ਚੱਕਿਆ ਸੀਗਾ, ਉਹਨਾਂ ਨੇ ਕੋਈ ਆਪਣੇ ਘਰ ਵਾਸਤੇ ਨਹੀਂ ਕਰਿਆ ਸੀਗਾ ਇਹ। ਬਾਪੂ ਜੀ, ਇੱਕ ਚੀਜ਼ ਇਹ ਲੱਗਦਾ ਵੀ ਇੱਕ ਛਵੀ ਬਦਲੂਗੀ ਸਮੇਂ ਦੇ ਹਿਸਾਬ ਦੇ ਨਾਲ, ਜਿਹੜੀ ਉਹਨਾਂ ਨੂੰ ਲੈ ਕੇ ਜਿਹੜੀ ਉਹਨਾਂ ਨੂੰ ਲੈ ਕੇ ਲੋਕਾਂ ਦੀ ਸੋਚ ਬਣੀ ਆ ਵੀ ਯਾਰ ਉਹ ਤਾਂ ਖਾੜਕੂ ਨੇ, ਉਹ ਅੱਤਵਾਦੀ ਨੇ ਜਿਵੇਂ ਲੱਗਦਾ, ਕਿਉਂਕਿ ਅੱਧੇ ਲੋਕਾਂ ਨੂੰ ਸਾਰੀ ਕਹਾਣੀ ਤਾਂ ਪਤਾ ਹੀ ਨਹੀਂ ਹੁੰਦੀ ਕਿਸੇ ਨੂੰ, ਕੋਈ ਪਤਾ ਨਹੀਂ ਜਿੰਨੇ ਆ ਪੁਰਾਣੀਆਂ ਸਰਕਾਰਾਂ ਜਿਹਨਾਂ ਨੇ ਲੁੱਟੇ ਲੱਪੇ ਇਹਨਾਂ ਜੀ, ਉਹ ਖਾੜਕੂ ਵਗੈਰਾ ਆਦੇ ਨੇ ਉਹਨਾਂ ਨੂੰ ਨਹੀਂ ਆਮ ਤੌਰ 'ਤੇ। ਬਾਕੀ ਤੁਸੀਂ ਵੇਖੋ ਵੀ ਸਿੱਖਾਂ ਵਾਸਤੇ ਜਾਂ ਛੋਟੀਆਂ ਘੱਟ ਗਿਣਤੀਆਂ ਕੌਮਾਂ ਵਾਸਤੇ ਕਾਨੂੰਨ ਹੋਰ ਹੈ ਅਤੇ ਬਾਕੀਆਂ ਵਾਸਤੇ ਹੋਰ ਹੈਗੇ ਆਪਣੇ 'ਚ। ਹੁਣ ਸੌਦਾ ਸਾਧ 5ਵੀਂ ਵਾਰ ਆ ਰਿਹਾ ਅਤੇ ਇਹਨਾਂ ਨੂੰ ਕੋਈ ਛੁੱਟੀ ਨਾ ਪਰੋ, ਘੰਟੇ ਦੀ ਵੀ ਨਹੀਂ ਦਿੰਦੇ ਉਹਨਾਂ ਨੂੰ, ਇੱਕ ਦਿਨ ਮਨਾਉਣ ਵਾਸਤੇ ਅਤੇ 40 ਦਿਨਾਂ ਦੀ ਛੁੱਟੀ ਦੇ ਦਿੱਤੀ, ਹੈ ਨਹੀਂ ਇਹ ਫਰਕ ਫਿਰ? ਅਤੇ ਲੋਕਾਂ ਕਹਿੰਦੇ ਨੇ ਕਹਿੰਦੇ ਕਹਿੰਦੇ ਮਾਹੌਲ ਨਾ ਖਰਾਬ ਹੋ ਜੇ ਬਾਹਰ ਆ ਕੇ ਜਿਹੜੇ ਮਾਹੌਲ ਕੋ, ਉਹਨੂੰ 3-4 ਸਭ ਕਾ ਸਹੀ ਸਜ਼ਾ ਹੋਈ ਹੈ, ਕਿੰਨੇ ਮਤਲਬ ਜੁਰਮ ਕੀਤੇ ਨੇ ਉਹਨੇ, ਅਤੇ ਇਹ ਜੇ ਇੱਕ ਬੰਦੇ ਮਾਰਨ ਵਾਲੇ ਨੂੰ ਮਾਰਤਾ ਤਾਂ ਉਹ ਕੋਈ, ਮੈਂ ਤਾਂ ਗਨਾਹ ਨਹੀਂ ਸਮਝਦਾ ਹਾਂ ਯਾਰ, ਜਿਹਨੇ ਬੰਦਾ ਨਾ ਮਾਰਿਆ ਹੋਵੇ ਉਹ ਮਤਲਬ ਚੱਕ ਚੱਕ ਬੰਦੇ ਉਹ ਤਾਂ ਉਹਨੇ ਮਤਲਬ ਗਨਾਹ ਮੰਨਦੇ ਨੇ, ਅਤੇ ਇਹਨੇ ਤਾਂ ਬਿਲਕੁਲ ਹੀ ਕੋਈ ਚਲੋ ਬੰਦੇ ਮਾਰਨ ਵਾਲੇ ਨੂੰ ਜੇ ਕੋਈ ਮਾਰਦੇ, ਮੈਨੂੰ ਤਾਂ ਐਂ ਵੀ ਉਹਨੂੰ ਮਾਰਨੀ ਚਾਹੀਦੀ। ਕੁਝ ਦਿਨ ਪਹਿਲਾਂ ਭਾਜਪਾ ਦੇ ਆਗੂਆਂ ਦੇ ਨਾਲ ਖਾਸੀ ਵੈਬਸਾਈ ਹੋਈ, ਮੈਂ ਉਹਨਾਂ ਨੂੰ ਪੁੱਛਿਆ ਮਹਾਂ ਵੀ ਉਹਦੇ 'ਤੇ ਤਾਂ ਐਡੇ ਐਡੇ ਦੋਸ਼ ਨੇ ਗੇ ਵੀ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਵੀ ਉਹਨਾਂ ਤੋਂ ਖਤਰਾ ਆਉਣ ਤੋਂ ਬਾਹਰ ਬੰਦੀ ਸਿੰਘਾਂ ਦੇ, ਦੂਜੇ ਪਾਸੇ ਉਹਦੇ 'ਤੇ ਐਡੇ ਐਡੇ ਆਰੋਪ ਨੇ, ਉਹ ਕਹਿੰਦੇ ਤੁਸੀਂ ਉਹਨਾਂ ਦੇ ਚੰਗੇ ਕੰਮ ਨਹੀਂ ਦੇਖਦੇ, ਐਂ ਉਲਟਾ ਸਗੋਂ ਕਹਿੰਦੇ ਉਹ। ਤੁਸੀਂ ਉਹਨਾਂ ਚੰਗਾ ਦੱਸੋ ਕੰਮ ਕੀਤਾ, ਚੰਗਾ ਪਬਲਿਕ ਨੇ ਕੀਤਾ, ਉਹਨਾਂ ਨੇ ਕੀ ਕੀਤਾ? ਪਬਲਿਕ ਹੀ ਅੱਗੇ ਕਰਦੀ ਸੀ, ਰੀਡਰਾਂ 'ਚ ਆਪਣੇ 'ਚ ਵੀ ਕਿਸੇ ਨੇ ਕੀਤਾ, ਦੱਸੋ 70 ਸਾਲਾਂ 'ਚ ਕੀ ਕੀਤਾ, ਕਿੱਥੇ ਪਹੁੰਚ ਗਏ ਆਪਾਂ? ਅਸੀਂ ਮੇਰੇ ਆਪਦੇ ਵੇਖਣ ਦੀ ਗੱਲ ਹੈ ਵੀ ਆਪਣੇ ਅਸੀਂ 35-25 ਪੈਸੇ ਪਰਸ਼ ਦੀ ਰੱਬੀ ਲੈਂਦੇ ਰਹੇ ਹਾਂ, ਹੁਣ 55 ਰੁਪਈਏ, ਅਤੇ ਉਹ ਕਣਕਾਂ ਕਿੰਨੀਆਂ ਕਈ ਸੈਂਕੜੇ ਹੋਣ ਲੱਗ ਗਈਆਂ, ਪਹਿਲਾਂ 20-30 ਮਣ ਹੁੰਦੇ ਸੀ, ਉਦੋਂ ਸੌਖੇ ਸੀ, ਹੁਣ ਸਰਕਾਰ ਨੂੰ ਠੀਕ ਕਰਨ ਵਾਸਤੇ ਲੋਕਾਂ ਨੂੰ ਅੰਨ ਮਤਲਬ ਪਹੁੰਚਾਉਣ ਵਾਸਤੇ ਜ਼ਿਮੀਂਦਾਰ ਆਪ ਤੰਗ ਹੋ ਗਿਆ, ਸਰਕਾਰ ਫਾਇਦੇ 'ਚ ਕਰਤੀ। ਪੜ ਕੇ ਰਾਜ ਕਰ ਇਹਦੇ 'ਚ, ਜੇ ਕਹੀਏ ਕਿ ਹੁਣ ਉਹਦੇ ਜਿਵੇਂ ਧਾਮੀ ਆਏ, ਧਾਮੀ ਨੂੰ ਘੇਰ ਲਿਆ,
अकाली दल नूं लैके जिवें कि पंथक हमेशा कहा गया पंथक पार्टी है पंथक सोच आ गई अकाली दल का रोल तुसीं समझदे भी जिहड़ा उह जे उहनां दा रोल सही रहिंदा तां इह मोर्चे जलाउण दी लोड़ ना पैंदी अकाली दल वाले तां बहुत ताकत अकाली दल पार्टी बड़ी वधिया ठीक सी सारे हुण तक अकाली दल 'च रहे सी जे अकाली दल जदों किसे इक बंदे दी पार्टी बण गई इक बंदे दी उहदे हकूमत फिर अकाली दल खतम हो गया हुण तुहानूं लगदा नहीं भी उह आप भी तां सोचदे होणे आ जे तुसीं सोच सकदे हो आपणे वर्गे सोच सकदे आ जां कहीए आम लोक सोच सकदे आ पैसिआं सोचण दा सीगा उहनूं तां पैसे कठण दा खण दा होर तां लोकां बारे तसीह नहीं ਅਤੇ ਉਹਨਾਂ ਨੂੰ ਐਂ ਅਤੇ ਫਿਰ ਉਹਨਾਂ ਦੇ ਗਾਹਾਂ ਵੇਖ ਲਓ ਕੀ ਕੁਛ ਹੋਣਾ ਹੋਰ ਵੀ ਵੇਖੀਆਂ ਦੇ ਅਤੇ ਪਰਮਾਤਮਾ ਵੀ ਕੋਈ ਚੀਜ਼ ਹੈ ਜਿਹੜੀ ਆਪਾਂ ਨੂੰ ਆਪਾਂ ਇੱਕ ਦੂਜੇ ਨੂੰ ਚਾਹ ਪਿਉਂਦੇ ਹਾਂ ਜੀ ਵੀ ਪਰਮਾਤਮਾ ਉਹਦਾ ਵੀ ਖਿਆਲ ਰੱਖਦਾ ਵੀ ਫਲਾਨੇ ਨੇ ਪਿਆਈ ਅਤੇ ਫਲਾਨੇ ਨੇ ਪੀਤੀ ਅਤੇ ਤੁਸੀਂ ਆਪ ਵੇਖ ਲਓ ਜਦੋਂ ਆਪਾਂ ਨੂੰ ਇਸ ਲੋਟ ਕੋਈ ਨਾ ਕੋਈ ਆਪਣੇ 'ਤੇ ਆਫਤ ਪੈ ਜੇ ਫਿਰ ਆਪਾਂ ਹਨੇਰਾ ਆਪਣੇ ਕਰਤੀ ਆਪਾਂ ਆਪਦਾ ਨਹੀਂ ਵੇਖਦੇ ਰੱਬ ਤੱਕ ਮਾੜਾ ਕਿਸੇ ਦਾ ਕਰਦੇ ਨਹੀਂ ਆਪਾਂ ਨੂੰ ਇਹੋ ਜਿਹੇ ਥਾਂ ਜਨਮ ਦੇਤਾ ਇਹੋ ਜਿਹੇ ਸੂਬੇ 'ਚ 150 ਮਣ ਦਾਣੇ ਹੁੰਦੇ ਆ ਪੰਜਾਬ ਦੇ ਵਿੱਚ ਕਿਸੇ ਸੰਸਾਰ ਦੇ ਵਿੱਚ ਵਿਖਾ ਦੇ ਹੁੰਦੇ ਤੇ ਸਾਰਿਆਂ ਨੂੰ ਤੰਗ ਹੈ ਜ਼ਿਮੀਦਾਰ ਇਸ ਟਾਈਮ ਜਿਹੜਾ ਲੋਕਾਂ ਦੇ ਢਿੱਡ ਭਰਦਾ ਹਾਂ ਸਭ ਕੁਝ ਹੋਣ ਦੇ ਬਾਵਜੂਦ ਵੀ ਪਰੇਸ਼ਾਨ ਚੱਲ ਰਿਹਾ ਹਾਂ ਸਭ ਕੁਝ ਹੈ ਹਾਂ ਜੇ ਉਹਦੇ ਕੋਈ ਜੇ ਉਹਦੇ ਕੋਈ ਜੇ ਉਹਦੇ ਘਰੇ ਕੋਈ ਜੇ ਕਹੀਏ ਕਿ ਸੁੱਖ ਦਾ ਤਾਂ ਚਲੋ ਹੈਗਾ ਹੀ ਆ ਵੀ ਆਪ ਬਹੁਤ ਲੋਕ ਆ ਕੇ ਖੜੇ ਦੁੱਖ ਵੀ ਹੋ ਜੇ ਤਾਂ ਉਹਨੂੰ ਵਿਪਤਾ ਪੈ ਜਾਂਦੀ ਹੈ 1975 ਤੋਂ ਲੈ ਕੇ 2015 ਤੱਕ 40 ਸਾਲ ਦੇ ਵਿੱਚ ਆਪਣੇ ਕਣਕ ਦਾ ਭਾਅ ਵਧਿਆ 19 ਗੁਣਾ ਅਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਜਾਂ ਕੋਈ ਹੋਰ ਚੀਜ਼ਾਂ ਵਧੀਆਂ 200 ਗੁਣਾ 250 ਗੁਣਾ 300 ਗੁਣਾ ਵੀ ਕਈ ਚੀਜ਼ਾਂ ਵੀ ਤੰਗ ਦੇ ਤੰਗ ਨੇ ਖੈਰ ਉਹਨੇ ਜਦੋਂ ਜਿਹੜੇ ਬੰਦੇ ਦਾ ਦਿਲ ਤੰਗ ਹੋਊਗਾ ਤਾਂ ਨਹੀਂ ਕੁਝ ਅਸੀਂ ਉਹ ਵੀ ਠੀਕ ਹਾਂ ਸਾਨੂੰ ਕੋਈ ਵਾਸਤਾ ਨਹੀਂ ਭਾਵੇਂ 19 ਗੁਣਾ ਭਾਵੇਂ ਨਾ ਦੇਣ ਫਿਰ ਵੀ ਆਪਦੇ ਜੋਕਰੀ ਖਾ ਕੇ ਕਰ ਹੀ ਲਿਆਵਾਂਗੇ ਤਕੜੇ ਹੋ ਕੇ ਨਿਕਲਦੇ ਆ ਥੋੜੇ ਸਮੇਂ ਚ ਦੂਜੇ ਇਹ ਤਾਂ ਕਿਹੜਾ ਉਦੋਂ ਪਹਿਲਾਂ ਵੀ ਲੱਗ ਗਏ ਮੇਰੇ ਨੂੰ 71ਵਾਂ 72ਵਾਂ ਸਾਲ ਲੱਗ ਗਿਆ ਹੁਣ ਸੱਚੇ ਪਾਤਸ਼ਾਹ ਦਿੱਲੀ ਪੂਰੇ ਰਹੇ ਹਾਂ ਹੁਣ ਇੱਥੇ ਵੀ ਆ ਰਿਹਾ ਨਾ ਜਾਗੇ ਨਾ ਵਾਸਤਾ ਇਸ ਉਹ ਤਾਂ ਕਰੋਨਾ ਵੀ ਖਾਸਾ ਸੀਗਾ ਕਰੋਨਾ ਕਰਨਾ ਮੇਰੇ ਤਾਂ ਅਸਰ ਹੀ ਨਹੀਂ ਹੈ ਬਿਲਕੁਲ ਨਹੀਂ ਮੈਂ ਨਾ ਮੈਂ ਕਰੋਨਾ ਤੁਰ ਰਿਹਾ ਮੈਂ ਤਾਂ ਟੀਕਾ ਵੀ ਲਵਾਇਆ ਸੀਗਾ ਫਿਰ ਉਹ ਵਾਲੇ ਕਰ ਲਾ ਕੇ ਨਾ ਮੈਨੂੰ ਕਿਸੇ ਨੇ ਆਖਿਆ ਆਖਦੇ ਸੀ ਨਾ ਸਰਕਾਰ ਆ ਨਹੀਂ ਕਰਦੀ ਮੈਨੂੰ ਤਾਂ ਕਦੇ ਕਿਸੇ ਦਫ਼ਤਰ 'ਚ ਆਖਿਆ ਨਹੀਂ ਸੀਗਾ ਵੀ ਤੂੰ ਕਰੋਨਾ ਹੀ ਲਵਾਇਆ ਹੈ ਮੈਂ ਆਖਿਆ ਜੀ ਹੁੰਦਾ ਕੀ ਆ ਉਹ ਮੇਰੇ ਤਾਂ ਕੋਈ ਆਪਦੀ ਜਿਵੇਂ ਕਹਿ ਦਈਏ ਵੀ ਜੇ ਗੁਰੂ ਮਹਾਰਾਜ ਦੀ ਹੱਥ ਹੈਗਾ ਤਾਂ ਪਰ ਲੋੜ ਹੈ ਜੀ ਪਰਮਾਤਮਾ ਦਾ ਮੈਂ ਆਪਣੇ 64 ਦੇ ਵਿੱਚ 5ਵੀਂ ਸੀ ਉਦੋਂ ਕਿਸੇ ਇਹੋ ਜਿਹੇ ਗ੍ਰੰਥੀ ਨਾਲ ਵਾਹ ਪਿਆ ਮੈਨੂੰ ਮੂਲ ਮੰਤਰ ਸਿਖਾਤਾ ਸੀ ਮੈਂ ਪਾਠ ਹੋਣ ਦਾ ਕਰਦਾ ਅਤੇ ਮੈਨੂੰ ਬੜਾ ਪਾਠ ਸ਼ਕਤੀ ਹੈ ਉਹ ਪੂਰੀ ਸ਼ਕਤੀ ਉਹ 'ਚ ਆਪਾਂ ਇਹਦਾ ਹੁੰਦਾ ਨਹੀਂ ਹਜੇ ਕਰਕੇ ਆਪਾਂ ਨੂੰ ਵਿਲਕਾਸ ਦੀ ਲੋੜ ਹੀ ਨਹੀਂ ਰਹੀ ਤੁਹਾਡਾ ਦਿਲ ਹੀ ਨਹੀਂ ਉਦਾਸ ਹੋਊਗਾ ਜੇ ਤੁਸੀਂ ਪਾਠ ਕਰਨੀ ਮਾੜੇ ਧਿਆਨ ਰੱਖੋ ਉਹੀ ਗੱਲ ਆ ਜਾਂਦੀ ਹੈ ਵੀ ਇੱਕ ਗੱਲ ਤਾਂ ਇਹ ਆ ਵੀ ਜਿਵੇਂ ਤੁਸੀਂ ਵੀ ਲਾ ਲਓ ਮੈਂ ਵੀ ਲਾ ਲਓ ਚਾਹੇ ਆਮ ਲੋਕ ਵੀ ਲਾ ਲਓ ਆਪਾਂ ਜਿਵੇਂ ਤੁਸੀਂ ਕਿਹਾ ਵੀ ਪਰਮਾਤਮਾ ਇਹ ਵੀ ਹਿਸਾਬ ਕਰਦਾ ਚਾਹ ਪਾਣੀ ਦਾ ਵੀ ਦੂਜੇ ਪਾਸੇ ਇਹ ਲਾ ਲਓ ਵੀ ਬੰਦਾ ਕਿਸੇ ਦਾ ਮਾੜਾ ਕਰਨ ਤੋਂ ਡਰਦਾ ਵੀ ਆ ਲੀਡਰਾਂ ਕੋਲ ਵੀ ਖੈਰ ਸ਼ਕਤੀ ਤਾਂ ਉਹਨਾਂ ਕੋਲ ਵੀ ਤਕੜੀ ਆ ਡਰਦੇ ਡਰਦੇ ਹੈ ਨਹੀਂ ਕਿਸੇ ਤੋਂ ਨਹੀਂ ਇਹ ਤਾਂ ਫਿਰ ਡਰਨਾ ਪਊਗਾ ਜੀ ਇੱਥੇ ਤਾਂ ਆਪਾਂ ਪੈਸਿਆਂ ਨਾਲ ਜਾਂ ਕੋਈ ਹੋਰ ਲੀਡਰ ਦੇ ਤੌਰ 'ਤੇ ਕਰ ਲਾਂਗੇ ਅਤੇ ਉੱਥੇ ਤਾਂ ਫਿਰ ਆਪਣਾ ਆਪਣੇ ਕੋਲ ਕੱਪੜੇ ਵੀ ਨਹੀਂ ਹੋਣੇ ਵੀ ਜੇ ਆਪਾਂ ਮਤਲਬ ਉਹਦਾ ਉਹ ਦੇ ਦਿਆਂਗੇ ਸਹੀ ਗੱਲ ਹੈ ਕਿਉਂਕਿ ਹੈ ਕੀ ਕਹਿੰਦੇ ਹੋ ਆਜੋ ਇੱਧਰ ਆਜੋ ਮਾੜਾ ਜਿਹਾ ਨਹੀਂ ਤੁਹਾਨੂੰ ਲੱਗਦਾ ਵੀ ਅੰਤ ਇਸੇ ਕਰਕੇ ਹੋ ਗਿਆ ਵੀ ਜੇ ਲੋਕਾਂ ਦਾ ਕੰਨੀ ਨਹੀਂ ਸੋਚਿਆ ਉਹਨਾਂ ਨੇ ਹਾਂਜੀ ਇਸੇ ਕਰਕੇ ਹੋਇਆ ਅੰਤ ਮਾੜਾ ਦੇਖੋ ਐਡੇ ਵੱਡੇ ਬਾਹਰਲੇ ਮੁਲਕਾਂ ਦੇ ਵਿੱਚ ਦਾਖਲ ਕਰਾਇਆ ਬਾਦਲਾਂ ਨੇ ਤੇ ਅਖੀਰ ਨੂੰ ਇੱਥੇ PGI 'ਚ ਆ ਕੇ ਤੇ ਅਸੀਂ ਤਾਂ ਰਸਨਾ ਕਹਿੰਦੇ ਹੁੰਦੇ ਉਹਨਾਂ ਨੇ ਜੀਭ ਕਟਾਤੀ ਵੀ ਗਾਹਾਂ ਜਾ ਕੇ ਇਹਨੂੰ ਲੇਖਾ ਵੀ ਨਾ ਦੇਣਾ ਪਵੇ ਇਹਨੇ ਇੰਨੇ ਪਾਪ ਕਰੇ ਧਰਮਰਾਜ ਤੋਂ ਲੇਖਾ ਰਹਿਤੇ ਨਹੀਂ ਜਾਣਾ ਇਹਦਾ ਖੈਰ ਆਪਣੇ ਵਰਗੇ ਲੋਕ ਡਰਦੇ ਨੇ ਪਰ ਦੂਜੇ ਨਹੀਂ ਇਹ ਨਹੀਂ ਡਰਦੇ ਹੈਗੇ ਕਿ ਲੱਗਦਾ ਵੀ ਪਰਮਾਤਮਾ ਤੋਂ ਲੀਡਰ ਸਿਆਸਤ ਕੋਈ ਸਿਆਸਤਦਾਨ ਕੋਈ ਵੀ ਇਹ ਬਸ਼ਰਮ ਨੇ ਡਰਨ ਵਾਲੀ ਗੱਲ ਡਰ ਤਾਂ ਇਹਨਾਂ ਦੇ ਅੰਦਰ ਵੀ ਹੈਗਾ ਇਹ ਬਸ਼ਰਮਣਗੇ ਭੁੱਲ ਜਾਂਦੇ ਨੇ ਫਿਰ ਹੈ ਮਾਫ਼ ਕਰਨ ਵਾਲੀ ਕੌਮ ਹੈ ਇਹ ਸਿੱਖ ਕੌਮ ਤੇ ਕੋਈ ਵਾਰ ਵੀ ਕਰਦਾ ਸਿੱਖ ਕੌਮ ਮਾਫ਼ ਕਰਨ ਵਾਲੀ ਕੌਮ ਆ ਗਈ ਇਹ ਫਿਰ ਕੁਛ ਕਰ ਲਿਆ ਉਹਨਾਂ ਨੇ ਮਾਫ਼ ਕਰ ਦਿੱਤਾ ਹਜੇ ਵੀ ਨਹੀਂ ਹੋਏ ਹੈਗੇ ਲੱਗਦੇ ਬਹੁਤ ਸੋਹਣੀ ਗੱਲਬਾਤ ਹੋਈ ਇਹਨਾਂ ਦੇ ਨਾਲ ਪਰ ਨਾਲ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਪੰਜਾਬੀਆਂ ਦੇ ਹੌਸਲੇ ਤੇ ਇਹ ਕਹਿ ਸਕਦੇ ਆ ਵੀ ਅਣਥੱਕ ਨੇ ਉਹ ਦਿੱਲੀ ਵਾਲਾ ਭੁਗਤਾ ਕੇ ਆਏ ਉਦੋਂ ਬਾਅਦ ਦੇ ਵਿੱਚ ਪੰਜਾਬ 'ਚ ਹੋਰ ਕਈ ਥਾਵਾਂ ਸਮੱਸਿਆਵਾਂ ਪੈ ਗਈਆਂ ਚਾਹੇ ਜੀਰੇ ਵਾਲਾ ਵੀ ਗੱਲ ਕਰੀਏ ਉਦੋਂ ਬਾਅਦ 'ਚ ਹੁਣ ਆਹ ਹੋ ਲਿਆ ਅਤੇ ਨਾਲ ਨਾਲ ਤੁਸੀਂ ਦੇਖੋ ਰੰਗ ਲੱਗੇ ਪਏ ਨੇ ਅਤੇ ਦਿਨ ਬ ਦਿਨ ਪਹਿਲੇ ਦਿਨ ਜਦੋਂ ਅਸੀਂ ਆਏ ਸੀ ਤਾਂ ਇੱਕ ਜਿੱਥੇ ਸਾਹਮਣੇ ਸਪੀਚਾਂ ਚੱਲ ਰਹੀਆਂ ਨੇ ਇੱਕ ਸਿਰਫ ਉਹੀ ਪੰਡਾਲ ਸੀ ਉਦੋਂ ਬਾਅਦ ਦੇ ਵਿੱਚ ਤੁਸੀਂ ਦੇਖੋ ਕਿ ਲੋਕ ਵੀ ਪਹੁੰਚ ਗਏ ਨੇ ਅਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਵੀ ਜਦੋਂ ਕਿਸੇ ਦੂਜੇ ਦਾ ਦੁੱਖ ਦੇਖਿਆ ਨਹੀਂ ਜਾਂਦਾ ਤਾਂ ਪੰਜਾਬੀ ਹਰੇਕ ਆ ਕੇ ਖੜਦਾ ਅਤੇ ਉਹੀ ਚੀਜ਼ ਉਰੇ ਦਿਖ ਵੀ ਰਹੀ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਜੇ ਕਹੀਏ ਕਿ ਮੋਰਚਾ ਵਧਣਾ ਸ਼ੁਰੂ ਹੋ ਗਿਆ ਅਤੇ ਲੋਕ ਵੱਡੀ ਗਿਣਤੀ 'ਚ ਪਹੁੰਚਣ ਵੀ ਲੱਗ ਗਏ ਨੇ ਖੈਰ ਜਿਹ ਤੋਂ ਜਿੰਨਾ ਸਮਾਂ ਹੋਵੇ ਖੈਰ ਕੋਈ ਪੈਸੇ ਟਕੇ ਨਾਲ ਹੀ ਨਹੀਂ ਹੁੰਦਾ ਹਾਦਾ ਨਾਰੀ ਕਾਫੀ ਹੁੰਦਾ ਜੇਕਰ
क्योंकि इस थावे लोग ये भी सोचते हैं भी कल्ली गल बंदी सिंह की सिख कौम की नहीं हैगी, गल है इंसानियत की। उत्थे बाकी धर्मों के भी जो लोग ने आके वो कर रहे हैं, क्योंकि इतने धर्म की नहीं गल आती, गल इंसानियत की जो आ जाती है फिर सारे धर्म के सारे लोग एक जे हो जाते हैं। तो उही कारण है कि हौली हौली बाकी सारे लोग भी ये सहयोग दे रहे हैं। हुण वीडियो जर्नलिस्ट अमन सिंह रोजाना स्पोक्समैन टीवी चंडीगढ़।